ਕਮਾਈ ਕਰਨ ਦੇ ਸਾਧੂ ਇਹਨਾਂ ਪੋਪੜੀਆਂ ਨੇ ਇਹਨਾਂ ਗਰੀਬ ਔਰਤਾਂ ਨੂੰ 25-30% ਅਤੇ ਵਿਆਹ 'ਤੇ ਪੈਸਾ ਦੇ ਕੇ ਇਹਨਾਂ ਨੂੰ ਕਮਾਊ ਪੁੱਤ ਬਣਾਇਆ ਸਿੰਪਲ ਖਰਾਬ ਔਰਤਾਂ ਤਾਂ ਮਜ਼ਦੂਰ ਬੰਦੇ ਦਾ ਕਹਦਾ ਸਿੰਪਲ ਹੁੰਦਾ ਜੀ ਮਜ਼ਦੂਰਾਂ ਦੇ ਸਿੰਪਲ ਤਾਂ ਖਰਾਬ ਹੀ ਹੁੰਦੇ ਜਦੋਂ ਉਹਨਾਂ ਦੀਆਂ ਹਾਲਤ ਹੀ ਪਹਿਲਾਂ ਇੰਨੀਆਂ ਮਾੜੀਆਂ ਸਿੰਪਲ ਤਾਂ ਮਤਲਬ ਕਿ ਧਨਾਟਾਂ ਦੇ ਖਰਾਬ ਹੁੰਦੇ ਜਿਨ੍ਹਾਂ ਨੇ ਵੱਡੇ ਲੋਨ ਲੈਣੇ ਇਹਨਾਂ ਦਾ ਤਾਂ ਜੇ ਅੱਜ ਇਹ ਗਰੀਬ ਔਰਤਾਂ ਮਤਲਬ ਕਿ ਇਹ ਜਲ ਤੋਂ ਨਿਕਲ ਗਈਆਂ ਤਾਂ ਮਤਲਬ ਕਿ ਇਹ ਚੰਗੀ ਜ਼ਿੰਦਗੀ ਬਸਰ ਕਰ ਸਕਦੀਆਂ ਨਹੀਂ ਤਾਂ ਸਾਨੂੰ ਇਸ ਗੱਲ ਦੀ ਚਿੰਤਾ ਕਿ ਕਿਸਾਨਾਂ ਦੀ ਤਰ੍ਹਾਂ ਇਹ ਮਜ਼ਦੂਰ ਔਰਤਾਂ ਗਲੇ 'ਚ ਕਿੰਨੀਆਂ ਪਾਉਣਗੀਆਂ ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਜਿਹੜਾ ਸਾਡਾ ਸੰਘਰਸ਼ ਹੈ ਅਸੀਂ ਇਹਨੂੰ ਚੰਡੀਗੜ੍ਹ ਤੱਕ ਲੈ ਕੇ ਜਾਵਾਂ ਮਜ਼ਦੂਰ ਔਰਤਾਂ ਦਾ ਜਿਹੜਾ ਹੈਗਾ ਗਾ ਆਹ ਮੁਹਾਰੇ ਲਾਮਬੰਦ ਹੋਣਾ ਅਤੇ ਇਹਨਾਂ ਕੋਪੜੀਆਂ ਦੇ ਖਿਲਾਫ਼ ਲਾਵੇ ਦੀ ਤਰ੍ਹਾਂ ਉੱਠਣਾ ਅੱਜ ਇਹ ਤੈਅ ਕਰਦਾ ਗਾ ਸਰਕਾਰ ਨੂੰ ਸੋਚਣ ਲਈ ਮਜ਼ਬੂਰ ਕਰਦਾ ਵੀ ਇਹਨਾਂ ਗਰੀਬ ਔਰਤਾਂ ਦੀ ਹਾਲਤ ਜੇ ਇੱਥੋਂ ਦੇ ਕਿਸੇ ਸੈਟਿੰਗ ਜੱਜ ਤੋਂ ਕਰਵਾਈ ਜਾਵੇ ਕਿ ਇੱਕ ਸੱਤ ਕੋਪੜੀਆਂ ਦਾ ਕਰਜ਼ਾ ਹਫ਼ਤੇ ਦੀ ਕਿਸ਼ਤ 15 ਦਿਨ ਦੀ ਕਿਸ਼ਤ 3 ਮਹੀਨੇ ਵਾਲੀ ਕਿਸ਼ਤ ਔਰਤਾਂ ਦੀਆਂ ਹਾਲਤਾਂ ਇੰਨੀ ਬਹੁਤ ਬਦਤਰ ਕਰੀ ਹੋਈ ਇਹਦੀ ਮਤਲਬ ਕਿ ਜੇ ਪੰਜਾਬ ਸਰਕਾਰ ਜਾਂਚ ਕਰਨ ਵਾਸਤੇ ਤਾਂ ਵੱਡੇ ਧੱਬੇ ਨਿਕਲਣਗੇ ਜੇ ਕੋਪੜੀਆਂ ਨੂੰ ਮਤਲਬ ਕਿ 5 ਹਜ਼ਾਰ ਕਰੋੜ ਦਾ ਉਹਨਾਂ ਨੇ ਲਾਇਸੈਂਸ ਲਿਆ ਤਾਂ ਘੱਟੋ ਘੱਟ 10-12 ਹਜ਼ਾਰ ਕਰੋੜ ਦੇ ਜਿਹੜੇ ਕਰਜ਼ੇ ਕਲੇ ਧੰਦੇ ਤਹਿਤ ਦੇ ਰਹੇ ਆ ਇਹਦੀ ਵੀ ਅਸੀਂ ਜਾਂਚ ਕਰਾਉਣ ਦੀ ਮੰਗ ਮੈਂ ਗੋਬਿੰਦ ਸਿੰਘ ਸ਼ਾਹੀ ਜੀ ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਪੰਜਾਬ ਦੀ ਸੂਬਾ ਕਮੇਟੀ ਵੱਲੋਂ CPIML ਪੰਜਾਬ ਵੱਲੋਂ ਇਹ ਤੈਅ ਕੀਤਾ ਵੀ ਮੈਸ ਕੋਪੜੀਆਂ ਦੇ ਮੱਕੜ ਜਾਲ 'ਚ ਔਰਤਾਂ ਨੂੰ ਕੱਢਣ ਲਈ ਕਰਜ਼ਾ ਮਾਫੀ ਲਈ ਅੱਜ ਤੋਂ ਲੈ ਕੇ ਅਸੀਂ 5 ਦਿਨ ਲਗਾਤਾਰ ਪੂਰੀ ਪੰਜਾਬ ਦੇ ਡੀਸੀਆਂ ਦੇ ਧਰਨੇ ਲਏ ਇਹ ਚੱਲੂਗੀ ਸਾਡੀ ਵੱਧ ਵੀ ਸਲਾਹ ਮਹਿਮਤ ਅਸੀਂ ਇਹ 13 ਮਈ ਤੋਂ ਲੈ ਕੇ ਮਹਿਮ ਛੇੜਤੀ ਜੀ ਪਰ ਪੰਜਾਬ ਦੀ ਸਰਕਾਰ ਹੈ ਜਿਹੜੀ ਪੰਜਾਬ ਦੇ ਅੰਦਰ ਕੋਈ 10 ਲੱਖ ਤੋਂ ਵੱਧ ਔਰਤਾਂ ਨੇ ਕਰਜ਼ ਲਿਆ ਹੋਇਆ ਕੰਮ ਕਾਰ ਚਲਾਉਣ ਵਾਸਤੇ ਅਤੇ 2 ਲੱਖ ਤੋਂ ਵੱਧ ਬੇਰੁਜ਼ਗਾਰ ਪੜ੍ਹੇ ਲਿਖੇ ਮੁੰਡੇ ਨੌਕਰੀ ਕਰਦੇ ਹਨ ਆਪਣੇ ਅਤੇ ਜਦੋਂ RBI ਦੀਆਂ ਹਦਾਇਤਾਂ ਦੇ ਬਾਵਜੂਦ ਵੀ ਪੰਜਾਬ ਸਰਕਾਰ ਦੇ ਡੀਸੀਆਂ ਨੇ ਅਤੇ ਉਹਨਾਂ ਨੇ ਚਿੱਠੀ ਨਹੀਂ ਉਹਨਾਂ ਨੂੰ ਦਿੱਤੀ ਆਪਦੇ ਜਾਣੀ ਕਿ ਡੱਬੀ ਰੱਖੀ ਅਤੇ ਹਦਾਇਤ ਨਹੀਂ ਕੀਤੀ ਤਾਂ ਕਿ ਉਹ ਜਾਣੀ ਕਿ ਧੱਕੇਸ਼ਾਹੀ ਨਾਲ ਕਿਸ਼ਤਾਂ ਨਾ ਵਸੂਲਣ ਕਿਸੇ ਨੂੰ ਪਰੇਸ਼ਾਨ ਨਾ ਕਰਨ ਉਹ ਜਾਣੀ ਕਿ ਧੱਕੇਸ਼ਾਹੀ ਇੰਨੀ ਕਰ ਰਹੇ ਨੇ ਪਿੰਡਾਂ ਦੇ ਵਿੱਚ ਅਤੇ ਕਿਸੇ ਨੂੰ ਸਮਾਨ ਚੱਕਣ ਦੀਆਂ ਧਮਕੀਆਂ ਦੇ ਰਹੇ ਨੇ ਅਤੇ ਕਿਸੇ ਦਾ ਜਾਣੀ ਕਿ ਘਰਾਂ ਨੂੰ ਬਿੰਦੇ ਲਾਉਣ ਦੀਆਂ ਧਮਕੀਆਂ ਦੇ ਰਹੇ ਨੇ ਅਤੇ ਜੇਲ੍ਹਾਂ ਭੇਜਣ ਦੀਆਂ ਧਮਕੀਆਂ ਦੇ ਰਹੇ ਨੇ ਝੂਠੇ ਕੇਸ ਦਰਜ ਕਰਨ ਦੀਆਂ ਧਮਕੀਆਂ ਦੇ ਰਹੇ ਨੇ ਇਹਦੇ ਤੋਂ ਲੱਗਦਾ ਵੀ ਪੰਜਾਬ ਸਰਕਾਰ ਜਿਹੜੇ ਕਾਂਗਰਸ ਦੇ ਕੈਬਨਿਟ ਮੰਤਰੀ ਨੇ ਜਾਂ ਮੰਤਰੀ ਨੇ ਇਹ ਪੈਸਾ ਉਹਨਾਂ ਦੇ ਰਿਸ਼ਤੇਦਾਰਾਂ ਦਾ ਹੈ ਉਹਨਾਂ ਨਾਲ ਕੋਈ ਸਾਂਝ ਹੈ ਜਿਹਦੇ ਕਰਕੇ ਪੰਜਾਬ ਸਰਕਾਰ ਅਤੇ ਭਾਰਤੀ ਨਰਿੰਦਰ ਮੋਦੀ ਦੀ ਸਰਕਾਰ ਹਾਲੇ ਤੱਕ ਫਾਈਨੈਂਸ ਕੰਪਨੀਆਂ ਦਾ ਪੱਖ ਹੋਈ ਅਸੀਂ ਇਹ ਧਰਨਿਆਂ ਰਾਹੀਂ ਮੰਗ ਕਰਦੇ ਹਾਂ ਵੀ ਪੰਜਾਬ ਸਰਕਾਰ ਕੋਈ ਚਿੱਠੀ ਕੱਢੇ ਜੋ ਵੀ ਉਹ ਗੈਰ ਕਾਨੂੰਨੀ ਢੰਗ ਨਾਲ ਕਿਸ਼ਤਾਂ ਵਸੂਲ ਰਹੇ ਨੇ ਇਹ ਲੋਕ ਸਾਰੇ ਫਾਈਨੈਂਸ ਕੰਪਨੀਆਂ ਦਾ ਜਿਹੜਾ ਪਹਿਲਾਂ ਪੈਸਾ ਭਰਦੇ ਅਤੇ ਹੁਣ ਕੋਰੋਨਾ ਮਹਾਂਮਾਰੀ ਦੀ ਕਾਰਨ ਇਹਨਾਂ ਦੇ ਕੰਮ ਕਾਰ ਠੱਪ ਹੋ ਗਏ ਪਹਿਲਾਂ ਨੋਟਬੰਦੀ ਨੇ ਝੱਬ ਤੇ ਲੋਕਾਂ ਦੇ ਸਿਰ ਕੋਈ ਕੰਮ ਕਾਰ ਠੱਪ ਹੋ ਗਏ ਪੈਸਾ ਕਰਜ਼ਾ ਪ੍ਰਾਈਵੇਟ ਫਾਈਨੈਂਸ ਕੰਪਨੀਆਂ ਦਾ ਹੋਰ ਨਿੱਕੇ ਮੋਟੇ ਕਰਜ਼ਿਆਂ ਦੇ ਅਤੇ ਪੂਰੇ ਦਲਦਲ ਦੇ ਵਿੱਚ ਅਸੀਂ ਅੱਜ ਦੇ ਧਰਨੇ ਲਈ ਮੰਗ ਕਰਦੇ ਹਾਂ ਜੇ ਸਰਕਾਰ ਨੇ ਇਹ ਫੈਸਲਾ ਨਾ ਲਿਆ ਸਾਡੇ 5 ਰੋਜ਼ੇ ਧਰਨਿਆਂ ਤੋਂ ਬਾਅਦ ਫਿਰ ਜਾਣੀ ਕਿ ਕੋਈ ਅਸੀਂ ਸਖ਼ਤ ਫੈਸਲਾ ਲਵਾਂਗੇ ਪਿੰਡਾਂ ਦੇ ਵਿੱਚ ਬਾਈਕਟ ਕਰਾਂਗੇ ਕਾਂਗਰਸ ਦਾ ਵੜਨਾ ਬੰਦ ਅਤੇ ਹੋਰ ਵੀ ਰਾਜਨੀਤਿਕ ਪਾਰਟੀਆਂ ਦਾ ਜਿਹੜੀ ਫਾਈਨੈਂਸ ਕੰਪਨੀਆਂ ਦਾ ਪੱਖ ਹੁੰਦੇ ਨੇ ਅਤੇ ਉਹਨਾਂ ਦੇ ਮੰਤਰੀਆਂ ਨੂੰ ਘਰਾਓ ਤੱਕ ਜਾ ਵੀ ਅਸੀਂ ਕੋਈ ਯੋਜਨਾ ਬਣਾ ਤਾਂ ਕਿ ਅਸੀਂ ਉਹਨਾਂ 'ਤੇ ਕੇਸ ਕਰਜ਼ਾਰੀ ਰੱਖਾਂਗੇ ਜਿੰਨਾ ਚਿਰ ਸਰਕਾਰ ਇਹਦੇ 'ਤੇ ਫੈਸਲਾ ਲੈਂਦੀ ਵੀ ਇਹਨਾਂ ਔਰਤਾਂ ਦਾ ਕਰਜ਼ਾ ਮਾਫ਼ ਕੀਤਾ ਜਾਵੇ।